ਹੈਲੋ ਐਵਰੀਬਾਡੀ। ਚਲੋ ਅੱਜ ਫਿਰ ਵੈਜੀ ਪੀਜ਼ਾ ਬਣਾਉਂਦੇ ਆ ਅਤੇ ਉਹਦੇ ਲਈ ਆਪਾਂ ਨੂੰ ਚਾਹੀਦਾ ਆ ਡੋ, ਚੀਜ਼। ਦੋ ਤਰ੍ਹਾਂ ਦੀ ਮੈਂ ਚੀਜ਼ ਲਈ ਆ, ਇੱਕ ਯੈਲੋ ਚੀਜ਼ ਅਤੇ ਮਾਜਰੇਲਾ। ਇੱਧਰ ਅਨੀਅਨ ਆ, ਗਾਰਲਿਕ, ਰੈਗਨੋ ਅਤੇ ਰੈਡ ਚਿਲੀ ਫਲੇਕਸ। ਇੱਧਰ ਲਏ ਆ ਮੈਂ ਹਲੋਪੀਨੀਓ ਟੌਪਿੰਗ ਲਈ, ਅਤੇ ਇਹਦੇ ਵਿੱਚ ਹੈਗਾ ਆ ਬਲੈਕ ਔਲਿਵਸ ਅਤੇ ਇਹਦੇ ਵਿੱਚ ਮਸ਼ਰੂਮ ਆ। ਇਹ ਫਰੀਜ਼ ਕੀਤੇ ਸੀ ਇਸ ਕਰਕੇ ਫਿਰ ਪਹਿਲਾਂ ਕੱਢ ਕੇ ਰੱਖ ਲਏ ਆ। ਔਲਿਵ ਆਇਲ, ਕੋਈ ਵੀ ਆਇਲ ਤੁਸੀਂ ਲੈ ਸਕਦੇ ਆ, ਅਤੇ ਪਾਸਤਾ ਸੌਸ। ਚਲੋ ਹੁਣ ਆਪਾਂ ਇਹਨਾਂ ਨੂੰ ਅਸੈਂਬਲ ਕਰਦੇ ਹਾਂ। ਅਤੇ ਇਹਦੇ ਮੈਂ ਦੋ ਪੀਜ਼ੇ ਬਣਾਉਂਗੀ ਅਤੇ ਇੱਕ ਬ੍ਰੈਡ ਸਟਿਕ। ਇੱਧਰਲੀ ਸਾਈਡ 'ਤੇ ਬੇਕਿੰਗ ਪੈਨ ਨੂੰ ਮੈਂ ਤੇਲ ਲਾ ਕੇ ਰੱਖ ਲਿਆ ਆ ਸਾਰਾ। ਇਹਨੂੰ ਚੰਗੀ ਤਰ੍ਹਾਂ ਤੇਲ ਲਾ ਲਓ ਅਤੇ ਉਸ ਤੋਂ ਬਾਅਦ ਆਪਾਂ ਪੀਜ਼ਾ ਰੈਡੀ ਕਰਦੇ ਹਾਂ। ਹਾਂਜੀ, ਮੈਂ ਇਹਦੇ 3 ਪਾਰਟ ਕਰੂੰਗੀ। ਦੋ ਮੈਂ ਪੀਜ਼ੇ ਤਿਆਰ ਕਰੂੰਗੀ ਅਤੇ ਬ੍ਰੈਡ ਸਟਿਕ। ਸਰਫੇਸ 'ਤੇ ਆਪਾਂ ਡਰਾਈ ਫਲਾਵਰ ਜਿਹੜਾ ਪਾ ਦਾਂਗੇ ਅਤੇ ਇਹਨੂੰ ਰੋਲ ਕਰਾਂਗੇ। ਪਹਿਲਾਂ ਹੱਥਾਂ ਨਾਲ ਤੁਸੀਂ ਸਾਰਾ, ਕਿਉਂਕਿ ਮੇਰਾ ਪੈਨ ਜਿਹੜਾ ਆ ਉਹ ਸਕੁਏਅਰ ਆ, ਇਸ ਕਰਕੇ ਮੈਂ ਸਕੁਏਅਰ ਪੀਜ਼ਾ ਬਣਾਉਂਗੀ ਅੱਜ। ਰੋਲਿੰਗ ਪਿੰਨ ਨੂੰ ਵੀ ਲਾ ਲਓ ਤੁਸੀਂ। ਇਹਨੂੰ ਚੱਕ ਕੇ ਐਕਸੈਸ ਜਿਹੜਾ ਹੈਗਾ ਇਹਦਾ ਆਟਾ ਆ ਉਹ ਲਾ ਲਓ ਅਤੇ ਇਹਨੂੰ ਪੈਨ ਦੇ ਵਿੱਚ ਲਾ ਲਓ ਚੰਗੀ ਤਰ੍ਹਾਂ। ਹਾਂਜੀ, ਫੋਰਕ ਨਾਲ ਇਹਦੇ ਵਿੱਚ ਸ਼ੇਕ ਕਰ ਲਓ। ਇਸ ਤੋਂ ਬਾਅਦ ਪਾਓ ਪਾਸਤਾ ਸੌਸ। ਚੰਗੀ ਤਰ੍ਹਾਂ ਸਾਰੇ ਪਾਸੇ ਸਪਰੈਡ ਕਰ ਲਓ। ਉਸ ਤੋਂ ਬਾਅਦ ਤੁਸੀਂ ਪਾਓ ਚੀਜ਼। ਟੌਪਿੰਗ ਪਾ ਦਿਓ ਹਲੋਪੀਨੀਓ। ਟੌਪਿੰਗ ਤੁਸੀਂ ਆਪਣੀ ਚੋਇਸ ਦੀ ਪਾ ਸਕਦੇ ਹੋ। ਔਲਿਵ ਅਤੇ ਮਸ਼ਰੂਮ।
ਪੈਪਰ ਫਲੇਕਸ ਤੇ ਹੁਣ ਪਾਉਂਦੇ ਆ ਗਾਰਲਿਕ ਤੇ ਓਰੇਗਨੋ। ਮਿਲਦੇ ਹਾਂ ਹੁਣ ਆਪਾਂ 25 ਮਿੰਟ ਤੋਂ ਬਾਅਦ। ਦੂਸਰਾ ਪੈਨ ਵੀ ਆਪਣਾ ਰੈਡੀ ਹੈ। ਅਸੈਂਬਲ ਕਰਦੇ ਹਾਂ ਦੂਸਰਾ ਪੀਜ਼ਾ। ਇਹ ਮੈਂ ਬਣਾਉਂਗੀ ਹਾਫ ਚੀਜ਼ ਤੇ ਹਾਫ ਵੈਜੀ, ਕਿਉਂਕਿ ਮੇਰੇ ਦੋ ਬੱਚੇ ਜਿਹੜੇ ਆ ਉਹ ਚੀਜ਼ ਪਸੰਦ ਕਰਦੇ ਆ, ਸਬਜ਼ੀਆਂ ਘੱਟ ਪਸੰਦ ਕਰਦੇ, ਇਸ ਕਰਕੇ oregano, garlic, red chili, ਟੌਪਿੰਗ ਹਾਫ ਤੇ ਪਾਵਾਂਗੇ, ਹਾਫ ਤੇ ਨਹੀਂ। ਤੁਸੀਂ ਕੋਈ ਵੀ ਪੈਪਰੋਨੀ ਜਾਂ ਮੀਟ ਚੀਜ਼ ਜੋ ਵੀ ਪਸੰਦ ਕਰਦੇ ਪਾ ਸਕਦੇ ਆ। ਹਾਲੋਪੀਨੀਆ, ਦੂਜਾ ਪੀਜ਼ਾ ਵੀ ਰੈਡੀ ਆ। ਓਵਨ 'ਚ ਰੱਖਦੇ ਆ ਤੇ ਫਿਰ ਬਣਾਉਂਦੇ ਬ੍ਰੈਡ ਸਟਿਕ। ਦੂਜਾ ਪੀਜ਼ਾ ਵੀ ਲੱਗ ਗਿਆ ਜੀ ਬਣਨੇ ਲਈ, ਤੇ ਬ੍ਰੈਡ ਸਟਿਕ ਦੀ ਤਿਆਰੀ ਕਰਦੇ ਆ। ਥੋੜੇ ਜਿਹੇ ਅਨੀਅਨ ਪਾ ਦਿੰਦੇ ਆ ਹੋਰ ਉੱਪਰ। ਅਨੀਅਨ ਦਾ ਮੈਨੂੰ ਯਾਦ ਭੁੱਲ ਗਿਆ ਸੀ, ਸਾਈਡ ਤੇ ਪਏ ਸੀ, ਇਸ ਕਰਕੇ ਮੈਂ ਕਿਹਾ ਵਾਈ ਨਾਟ, ਪਾਉਣੇ ਚਾਹੀਦੇ ਆ। ਬ੍ਰੈਡ ਸਟਿਕ ਲਈ ਮੈਂ ਇਹ ਡੋ ਜਿਹੜਾ ਰੋਲ ਕਰ ਲਿਆ, ਤੇ ਇਹਨੂੰ ਹੁਣ ਕੱਟ ਲੈਨੇ ਆਪਾਂ ਇੱਦਾਂ ਸਾਰੇ ਪੀਸ ਕੱਟ ਕੇ, ਤੇ ਆਪਾਂ ਇੱਥੇ ਅਸੈਂਬਲ ਕਰਦੇ ਹਾਂ। ਬ੍ਰੈਡ ਸਟਿਕ ਆਪਣੀ ਰੈਡੀ ਹੈ, ਤੇ ਆਪਾਂ ਓਵਨ ਦੇ ਵਿੱਚ ਰੱਖਦੇ ਹਾਂ ਇਹਨੂੰ। ਬ੍ਰੈਡ ਸਟਿਕ ਬਣਾਉਣ ਲਈ ਜਿਹੜੀ ਉਹਦੇ ਉੱਤੇ ਟੌਪਿੰਗ ਲਾਉਣੀ ਆ, ਉਹਦੇ ਲਈ ਮੈਂ ਲੈ ਰਹੀ ਹਾਂ 2 ਬਟਰ, 2 ਟੇਬਲ ਸਪੂਨ, ਤੇ ਗਾਰਲਿਕ ਤੁਸੀਂ 1 ਚਮਚ ਪਾ ਲਓ। ਇਹਦੇ ਵਿੱਚ ਗਾਰਲਿਕ ਪਾਊਡਰ ਪਾ ਲਓ ਜਾਂ ਤੁਸੀਂ ਫਰੈਸ਼ ਪਾ ਲਓ, ਇਹ ਤੁਹਾਡੀ ਮਰਜ਼ੀ ਹੈ। ਤੇ ਇਹਨੂੰ ਆਪਾਂ ਮੈਲਟ ਕਰਾਂਗੇ। ਤਦ ਤੱਕ ਆਪਾਂ ਪੀਜ਼ਾ ਚੈੱਕ ਕਰ ਲੈਂਦੇ ਹਾਂ। ਹੋ ਰਿਹਾ ਆ, ਥੋੜਾ ਬਰਾਊਨ ਹੋ ਗਈ ਬਾਟਮ ਇਹਦੀ। ਜਦੋਂ ਡਾਰਕ ਬਰਾਊਨ ਹੋਊਗੀ ਫਿਰ ਆਪਾਂ ਇਹਨੂੰ ਕੱਢਦੇ ਹਾਂ। ਇੱਧਰ ਆਪਣੀ ਸੌਸ ਵੀ ਰੈਡੀ ਆ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਜਦੋਂ ਬ੍ਰੈਡ ਸਟਿਕ ਬਣ ਗਿਆ ਫਿਰ ਉਹਦੇ ਉੱਪਰ ਆਪਾਂ ਲਾਵਾਂਗੇ।
ਬਹੁਤ ਸੋਹਣਾ ਇਹਦਾ ਟੇਸਟ ਆਉਂਦਾ ਆ। ਆ ਜੋ ਪੀਜ਼ਾ ਚੈੱਕ ਕਰ ਲੈਂਦੇ ਆ। ਹਾਂਜੀ, ਆਹ ਵਾਲਾ ਪੀਜ਼ਾ ਮੈਂ ਹੁਣ ਉੱਪਰ ਰੱਖ ਲੂੰਗੀ ਬਰੋਇਲ ਕਰਨੇ ਲਈ। ਆਹ ਵਾਲਾ ਪੀਜ਼ਾ नीचे आ जाना। हाँ जी, पिज़्ज़ा अपना रेडी है, तो करो इंजॉय। थैंक यू फॉर वॉचिंग।